ਅੱਛਾ ਜੀ, ਹੁਣ ਅਗਲਾ ਟੌਪਿਕ ਹੈ ਜੀ, ਇਹਦੇ ਵਿੱਚ 11 ਨੰਬਰ ਤੇ 13 ਨੰਬਰ ਜਿਹੜਾ ਹੈ ਉਹ ਮਿਰਜ਼ਾ ਸਾਹਿਬਾਂ ਦੀ ਸਟੋਰੀ ਦੀ, ਇਸ ਕਰਕੇ ਮੈਂ ਇੱਕ ਵਾਰੀ ਤੁਹਾਨੂੰ ਕਰਾ ਰਹੀ ਹਾਂ। ਪੀਲੂ ਇੱਕ ਵਾਸ, ਇਹਦੇ ਬਾਰੇ ਲਿਖਾਰੀ ਕਹਿੰਦੇ ਜੀ, ਕੋਈ ਬੰਦਾ ਜਿਹੜਾ ਪੰਜਾਬ ਵਿੱਚ ਜੰਮਿਆ ਹੋਵੇ ਤੇ ਹੋਸ਼ ਸੰਭਾਲਣ ਤੋਂ ਪਹਿਲਾਂ ਨਾ ਮਰ ਗਿਆ ਹੋਵੇ, ਸ਼ਾਇਦ ਦਾਅਵਾ ਕਦੇ ਨਹੀਂ ਕਰ ਸਕਦਾ ਕਿ ਉਹਦੀਆਂ ਕੰਨਾਂ ਵਿੱਚ ਮਿਰਜ਼ਾ ਸਾਹਿਬਾਂ ਤੇ ਇਹ ਬੋਲ ਇੱਕ ਵਾਰੀ ਵੀ ਨਹੀਂ ਪਏ, ਕਿਉਂਕਿ ਸਾਡੇ ਪੰਜਾਬ ਦੀ ਇਹੀ ਸਕਾਫਤ ਹੈ। ਮਿਰਜ਼ਾ ਸਾਹਿਬਾ ਹੋ ਗਿਆ, ਹੀਰ ਰਾਂਝਾ ਹੋ ਗਿਆ, ਤੇ ਕੋਈ ਵੀ ਜਿਹੜਾ ਬੰਦਾ ਪੰਜਾਬ ਵਿੱਚ ਜੰਮਿਆ ਹੋਵੇ ਤੇ ਉਹ ਕਹਿ ਨਹੀਂ ਸਕਦਾ ਕਿ ਸਾਨੂੰ ਇਹ ਬੋਲ ਨਹੀਂ ਸੁਣਾਈ ਦਿੱਤੇ, ਜਾਂ ਫਿਰ ਸਾਨੂੰ ਇਹੋ ਜਿਹੀਆਂ ਕਹਾਣੀਆਂ ਦਾ ਕੋਈ ਇਲਮ ਨਹੀਂ ਹੈ। ਠੀਕ ਹੈ, ਅੱਗੇ ਉਹ ਕਹਿੰਦੇ ਜੀ, ਪਰ ਦੁੱਖ ਦੀ ਗੱਲ ਹੈ ਜੀ, ਪੰਜਾਬੀਆਂ ਨੂੰ ਇਸ ਪਹਿਲੂ ਦੇ ਪੂਰੇ ਨਾਮ, ਮਜ਼ਹਬ, ਜਮਨ ਭੂਮੀ ਤੇ ਹਯਾਤੀ ਦੇ ਵੇਲੇ ਦਾ ਪਤਾ ਹੀ ਨਹੀਂ ਹੈ। ਇਹਦਾ ਪਤਾ ਵੀ ਸਾਨੂੰ ਜਿਹੜਾ ਨਾ ਰਚਿਤ ਟੈਂਪਲ ਨੇ ਕਿਸੇ ਕਿਤਾਬੀ ਸੁਣ ਸੁਣਾ ਕੇ ਕੋਈ ਕਿਤਾਬੀ ਸ਼ਕਲ ਦੀ ਸਾਂਝ ਵਿੱਚ ਦੇ ਦਿੱਤਾ ਹੈ। ਇਹ ਗੱਲ ਤੇ ਸੱਚ ਹੈ ਕਿ ਪੰਜਾਬ ਦੀਆਂ ਕੰਧਾਂ ਨੂੰ ਵੀ ਇਹ ਸਾਰੀ ਕਹਾਣੀ ਤੇ ਕਿੱਸਾ ਪਤਾ ਹੈ, ਲੇਕਿਨ ਇਹਦਾ ਅਸਲ ਰੂਪ ਜਿਹੜਾ ਉਹ ਕਿਸੇ ਵੀ ਅਜਾਇਬ ਦੀ ਲਾਇਬ੍ਰੇਰੀ ਵਿੱਚ ਜਾਂ ਅਜਾਇਬਾਤ ਦੀ ਲਾਇਬ੍ਰੇਰੀ ਵਿੱਚ ਵੀ ਨਹੀਂ ਮਿਲਦਾ। ਅੱਗੇ ਉਹ ਕਹਿੰਦੇ ਨੇ ਜੀ, ਜਿਹੜਾ ਰਚਿਤ ਟੈਂਪਲ ਹੈ ਉਸ ਦੀ ਉਹਨੇ ਜਿਹੜੀ ਸਾਨੂੰ ਕਿਤਾਬੀ ਸ਼ਕਲ ਵਿੱਚ ਸਾਂਝ ਦਿੱਤੀ ਹੈ, ਸਾਨੂੰ ਉਸ ਨੂੰ ਹੀ ਮੰਨਣਾ ਪੈ ਸੀ। ਕਿਉਂ? ਕਿਉਂ ਜੇ ਉਹ ਇੱਕ ਤਾਂ ਪੰਜਾਬ ਦੇ ਇਲਾਕੇ ਦੇ ਵਿੱਚ ਵੱਖੋ ਵੱਖ ਸ਼ਕਲ ਵਿੱਚ ਇਹ ਕਿੱਸਾ ਮਸ਼ਹੂਰ ਹੈ, ਹਰ ਇਲਾਕੇ ਨੇ ਇਸ ਖਾਕੇ ਵਿੱਚ ਆਪਣੀ ਜ਼ੁਬਾਨ ਤੇ ਲਹਿਜੇ ਦਾ ਰੰਗ ਭਰਿਆ ਹੈ, ਤੇ ਐਸੇ ਜ਼ੁਬਾਨ ਦੀ ਮਦਦ ਨਾਲ ਹੀ ਪਹਿਲੂ ਦੀ ਜਮਨ ਭੂਮੀ ਦਾ ਗਵੇੜ ਵੀ ਲਾ ਸਕਦੇ, ਯਾਨੀ ਕਿ ਪਤਾ ਲਗਾ ਸਕਦੇ। ਪਹਿਲੂ ਵਿੱਚ ਸਾਰੀ ਜਿਹੜੀ ਕਹਾਣੀ ਹੈ ਨਾ ਉਹ ਮਿਰਜ਼ਾ ਸਾਹਿਬਾਂ ਦੀ ਕਹਾਣੀ ਹੈ। ਚਾਰ ਪੰਜ ਪੁਆਇੰਟ ਨੇ ਜੀ, ਕਿ ਹੁਣ ਇਹਦੇ ਵਿੱਚ ਨਾ ਕੋਈ ਚਾਰ ਪੰਜ ਬੰਦ ਨੇ ਜਿਹਦੇ ਵਿੱਚ ਸ਼ੇਰ ਦੇ ਸੂਰਤ ਵਿੱਚ ਨਾ ਉਹਨੇ ਮਿਰਜ਼ਾ ਸਾਹਿਬਾਂ ਦੀ ਸਾਰੀ ਕਹਾਣੀ ਕਿਸੇ ਨੂੰ ਬੰਦ ਕੀਤਾ ਹੈ, ਤੇ ਉਸ ਬਾਰੇ ਉਹ ਗੱਲ ਕਰ ਰਹੇ ਨੇ ਜੀ, ਪਰ ਇਹਦਾ ਕੋਈ ਸਿਰਾ ਨਹੀਂ ਲੱਭਦਾ ਕਿ ਕਿੱਥੋਂ ਸ਼ੁਰੂ ਹੋਈ, ਠੋਸ ਸਬੂਤ ਨਹੀਂ ਇਹਦਾ। ਠੀਕ ਹੈ, ਹਰ ਬੰਦੇ ਕੋਲ ਜਿਹੜੀ ਕੋਈ ਕਹਾਣੀ ਸੀ ਉਹਨੇ ਉਸ ਤਰ੍ਹਾਂ ਦੱਸ ਦਿੱਤੀ ਕਿ ਇਹਦਾ ਮੁੱਢ ਇਸ ਤੋਂ ਬਦਲਿਆ ਗਿਆ, ਜਿਵੇਂ ਰਿਚਰਡ ਟੈਂਪਲ ਨੇ ਦੱਸਿਆ, ਤੇ ਅਸੀਂ ਉਹਦੀ ਗੱਲ ਤੇ ਜ਼ਿਆਦਾ ਜਿਹੜਾ ਨਾ ਮੰਨੇ ਉਹਦੀ ਗੱਲ ਨੂੰ। ਇਹਦੇ ਵਿੱਚ ਕਹਿੰਦੇ ਜੀ, ਦੂਜੇ ਬੰਦ ਵਿੱਚ ਮਿਰਜ਼ੇ ਤੇ ਜੰਮਣ ਬਾਰੇ ਪੰਜਾਬੀ ਮਿਸਰਿਆਂ ਵਿੱਚ ਜੰਮਣ, ਜਵਾਨੀ, ਰੂਪ, ਇਸ਼ਕ ਵਿੱਚ ਹੀ ਸਾਰੀ ਦਾਸਤਾਨ ਸਮਝਾ ਦਿੱਤੀ ਹੈ। ਫਿਰ ਮਿਰਜ਼ਾ ਜਦੋਂ ਸਾਬਾ ਦਸਨਿਆਂ ਸੁਣ ਕੇ ਖੇਵਿਆਂ ਵੱਲ ਜਾਣ ਤੋਂ ਤਿਆਰ ਹੁੰਦਾ ਹੈ, ਪਿਓ ਨਾਲੋਂ ਪਹਿਲਾਂ ਮਾਂ ਟਹਿਕਣ ਦਾ ਚਾਰਾ ਕਰਦੀ ਹੈ। ਪੀਲੂ ਨੇ ਇੱਥੇ ਮਰਦ ਤੇ ਔਰਤ ਦਿਲ ਗੱਲਬਾਤ ਤੇ ਜ਼ੁਬਾਨ ਵਿੱਚ ਫਰਕ ਸਲਾਮਤ ਰੱਖਿਆ। ਫਿਰ ਹੈ ਜੀ, ਮਿਰਜ਼ੇ ਦੇ ਖੇਵੇ ਵੱਲ ਜਾਣ ਵਿੱਚ ਪੀਲੂ ਨੇ ਦੁਨੀਆਦਾਰਾਂ ਤੇ ਆਸ਼ਿਕ ਦਾ ਜ਼ਿੰਦਗੀ ਬਾਰੇ ਰਵੱਈਆ ਦਾ ਫਰਕ ਦੱਸਿਆ, ਤੇ ਦੂਜੇ ਲੋਕਾਂ ਦੀ ਨਜ਼ਰਾਂ ਵਿੱਚ ਨੁਕਸਾਨ ਮਿਰਜ਼ੇ ਦੇ ਨਜ਼ਰ ਵਿੱਚ ਸਭ ਤੋਂ ਵੱਡਾ ਫਾਇਦਾ ਹੈ। ਪਹਿਲੂ ਨੇ ਮਿਰਜ਼ੇ ਦੇ ਮੂੰਹੋਂ ਪੰਜਾਬ ਦੀ ਰਵਾਇਤੀ ਗੈਰਤਮੰਦੀ ਦਾ ਜ਼ਿਕਰ ਕੀਤਾ ਹੈ, ਜਿਹਦੇ ਲਈ ਉਹ ਕੱਟ ਮਰਨ ਤੇ ਤਿਆਰ ਹੋ ਜਾਂਦਾ ਹੈ। ਮਿਰਜ਼ਾ ਸਾਹਿਬਾਂ ਨੂੰ ਅਧਾਲ ਕੇ ਬੱਕੀ ਤੇ ਬਵਾ ਕੇ ਟੁਰ ਪੈਂਦਾ ਹੈ, ਤੇ ਸਾਹਿਬਾਂ ਪੇਕਿਆਂ ਤੇ ਮਾਨ ਕਰਕੇ ਗੱਲ ਗੱਲ ਵਿੱਚ ਬੱਕੀ ਦੀ ਨਿੰਦਿਆ ਕਰਦੀ ਹੈ, ਪੇਕਿਆਂ ਦੀ ਘੋੜੀਆਂ ਦੀ ਸਿਫਤ ਕਰਦੀ ਹੈ, ਤੇ ਮਿਰਜ਼ਾ ਅਖੀਰ ਆਸ਼ਿਕ ਵਾਲੀ ਦਲੀਲ ਦੇ ਕੇ ਕਾਇਲ ਕਰ ਲੈਂਦਾ। ਇਹ ਮਿਸਾਲਾਂ ਅੰਗਰੇਜ਼ ਨੇ ਦੁਆਬੇ ਦੇ ਜੱਟਾਂ ਕੋਲੋਂ ਜ਼ੁਬਾਨ ਸੁਣ ਕੇ ਲਿਖੀਆਂ ਨੇ। ਤੇ ਗੱਲ ਇਹ ਹੈ ਜੀ ਕਿ ਪੀਲੂ ਦਾ ਕੋਈ ਠੋਸ ਸਬੂਤ ਸ਼ਖਸੀਅਤ ਤੇ ਸ਼ਾਇਰੀ ਦਾ ਨਹੀਂ ਲੱਭਿਆ, ਪਰ ਫਿਰ ਵੀ ਉਹ ਜ਼ਿੰਦਾ ਆਵਾਜ਼ ਰਾਹੀਂ ਨਵੀਂ ਨਸਲ ਤੱਕ ਆਪੜ ਰਹੀ ਹੈ। ਇਹ ਸੀ ਜੀ ਪੀਲੂ ਦੀ ਇੱਕ ਆਵਾਜ਼। ਹੁਣ ਅਗਲਾ ਹੈ ਜੀ ਸਾਬਾ ਦਾ ਕਿਰਦਾਰ ਮੇਰੀ ਨਜ਼ਰ ਵਿੱਚ। ਇਹਦੇ ਵਿੱਚ ਹੁਸੈਨ ਸ਼ਾਇਦ ਕਹਿੰਦੇ ਨੇ ਜੀ, ਜਨਾਨੀ ਦੇ ਚਾਰ ਰੂਪ ਹੁੰਦੇ ਨੇ, ਧੀ, ਭੈਣ, ਬੀਵੀ ਜਿਹਨੂੰ ਘਰ ਵਾਲੀ ਕਿਹਾ ਜਾਂਦਾ, ਤੇ ਅੰਬੜੀ ਮਾਂ, ਪਰ ਵਸੇਬ ਕੀ ਨਾ ਉਹ ਉਹਦਾ ਪੰਜਵਾਂ ਰੂਪ ਮੰਨਦੀ ਹੈ, ਕਿਹੜਾ ਮਾਸ਼ੂਕ ਜਾਂ ਮਹਿਬੂਬਾ ਵਿੱਚ ਉਹਨੂੰ ਵੇਖਣਾ ਚਾਹੁੰਦੀ ਹੈ। ਜੇ ਜਨਾਨੀ ਮਹਿਬੂਬਾ ਬਣ ਜਾਵੇ ਤੇ ਫਿਰ ਉਹ ਹੀਰ, ਸਹਿਤੀ, ਸੋਹਣੀ, ਸ਼ੀਰੀਂ ਤੇ ਲੈਲਾ ਬਣ ਜਾਂਦੀ ਹੈ, ਪਰ ਸਾਬਾ ਸਿਰਫ ਧੀ, ਭੈਣ ਤੇ ਮਹਿਬੂਬਾ ਰੂਪ ਗੋੜੇ ਛੱਡ ਗਈ ਹੈ। ਲਿਖਾਰੀ ਕਹਿੰਦੇ ਜੀ, ਮੇਰੀ ਜਾਤ 'ਚ
ਉਹਦਾ ਮਹਿਬੂਬਾ ਵਾਲਾ ਰੂਪ ਜਿਹੜਾ ਨਾ ਉਹ ਬਹਿਣ ਦੇ ਰੂਪ ਦੀ ਇੱਕ ਸ਼ਾਖ ਹੈ। ਹੀਰ ਨੇ ਤੇ ਰਾਂਝੇ ਨੂੰ ਕੰਮ ਰਖਵਾ ਲਿਆ ਸੀ, ਪਰ ਸਭਾ ਨੂੰ ਪਤਾ ਨਹੀਂ ਸੀ ਜੇ ਮਿਰਜ਼ੇ ਨਾਲ ਉਹਦਾ ਬੋਲ ਚਾਲ ਦੁਨੀਆ ਲਈ ਕੁਝ ਹੋਰ ਮਤਲਬ ਰੱਖਦਾ ਹੈ। ਸਭਾ ਦੀ ਨਾ ਜ਼ਿੰਦਗੀ ਵਿੱਚ ਦੋ ਮੋੜ ਆਉਂਦੇ ਨੇ। ਪਹਿਲਾ ਜਦੋਂ ਉਹਦੀ ਜੰਝ ਵੇਲੇ ਮਿਰਜ਼ਾ ਆਉਂਦਾ ਤੇ ਉਹਨੂੰ ਲੈ ਜਾਣਾ ਚਾਹੁੰਦਾ, ਤੇ ਫਿਰ ਹੁਣ ਅਗਰ ਉਹ ਆਪਣੇ ਮਹਿਬੂਬ ਨਾਲ ਆਪਣੇ ਆਸ਼ਿਕ ਨਾਲ ਜਾਂਦੀ ਹੈ ਤੇ ਬਹਿਣ ਬਦਨਾਮ ਹੁੰਦੀ ਹੈ, ਮਿਰਜ਼ੇ ਨਾਲ ਜਾਂਦੀ ਹੈ ਤੇ ਬਹਿਣ ਬਦਨਾਮ ਹੁੰਦੀ ਹੈ, ਤੇ ਨਹੀਂ ਜਾਂਦੀ ਤੇ ਮਹਿਬੂਬਾ ਬਦਨਾਮ ਹੁੰਦੀ ਹੈ। ਇੰਜ ਨੇਕੀ ਬਦੀ ਦੀ ਜੰਗ ਵਿਚਕਾਰ ਪਿੰਡ ਦਾ ਘੁਮਿਆਰ ਵੀ ਉਹਦੇ ਜ਼ਮੀਰ ਦੀ ਰਮਜ਼ ਬਣ ਜਾਂਦਾ ਹੈ ਤੇ ਉਹ ਨੀਲੀ ਦੀ ਨੰਦਿਆ ਕਰਨ ਲੱਗ ਜਾਂਦੀ ਹੈ। ਤੇ ਦੂਜਾ ਉਹ ਮਿਰਜ਼ੇ ਦੇ ਸੁੱਤੇ ਪਿਆ ਭਰਾਵਾਂ ਨੂੰ ਬਚਾਉਣ ਲਈ ਤੀਰ ਵੀ ਭੰਨ ਦਿੰਦੀ ਹੈ ਤੇ ਕਮਾਨ ਰੱਖ ਜਿਹੜੀ ਨਾ ਉੱਤੇ ਟੰਗ ਦਿੰਦੀ ਹੈ। ਜੇ ਇਹ ਸਭ ਨਾ ਕਰਦੀ ਤੇ ਉਹਨੂੰ ਭਰਾ ਮਰਵਾ ਕੇ ਕਿਲਾਇਆ ਜਾਂਦਾ ਕਿ ਉਹਨੇ ਆਪਣੇ ਭਰਾਵਾਂ ਨੂੰ ਮਰਵਾ ਦਿੱਤਾ। ਇਸ ਕਰਕੇ ਮਿਰਜ਼ੇ ਨੂੰ ਜਿਉਂਦਾ ਰੱਖਣ ਵਿੱਚ ਖੁਦਗਰਜ਼ੀ ਸੀ, ਇਸ ਲਈ ਉਸਨੇ ਮਿਰਜ਼ੇ ਨਾਲ ਮੌਤ ਪਰੋਣੇ ਨੂੰ ਝੱਲ ਲਿਆ ਤੇ ਭਰਾ ਖਾਣੀ ਅਖਵਾ ਕੇ ਮਿਰਜ਼ੇ ਨਾਲ ਜੀਵਨ ਨੂੰ ਵੱਡਾ ਐਬ ਜਾਣਿਆ। ਮਤਲਬ ਇਹ ਕੀ ਹੋਇਆ ਕਿ ਉਹਨੇ ਭਰਾਵਾਂ ਨੂੰ ਫੋਕੀਅਤ ਦਿੱਤੀ ਆ ਆਪਣੇ ਮਹਿਬੂਬ ਉੱਤੇ, ਸਿਰਫ ਇਸ ਲਈ ਕਿ ਲੋਕੀ ਉਹਨੂੰ ਇਹ ਨਾ ਕਵਨ ਕਿ ਜੀ ਮਹਿਬੂਬ ਦੇ ਵਾਸਤੇ ਉਹਨੇ ਭਰਾਵਾਂ ਨੂੰ ਕੁਰਬਾਨ ਕਰ ਛੱਡਿਆ। ਇਸ ਤਰ੍ਹਾਂ ਉਹ ਇਹ ਤੇ ਹੋਈ ਕਿ ਜੀ ਪੇਕਿਆਂ ਦੀ ਉਹ ਬੜੀ ਸਗੀ ਸੀ, ਪਰ ਮਹਿਬੂਬ ਨਾਲ ਉਹਨੇ ਬੇਵਫਾਈ ਕੀਤੀ ਹੈ। ਪਰ ਇਹ ਗੱਲ ਵੀ ਆਉਂਦੀ ਹੈ ਕਿ ਚਲੋ ਉਹ ਅਗਰ ਆਪ ਤੇ ਮਹਿਬੂਬ ਨਾਲ ਜੀ ਨਹੀਂ ਸਕੀ ਤੇ ਮਰਨਾ ਤੇ ਉਹਨੂੰ ਨਸੀਬ ਹੋਇਆ। ਅਗਲਾ ਹੈ ਜੀ ਜਾਨਵਰਾਂ ਦੇ ਮੂੰਹ ਬੰਦਿਆਂ ਦੀਆਂ ਗੱਲਾਂ। ਹੁਣ ਇਸ ਮੌਜੂ ਤੋਂ ਹੀ ਸਾਹਮਣੇ ਜ਼ਾਹਿਰ ਹੁੰਦਾ ਹੈ ਕਿ ਜੀ ਜੋ ਜੋ ਇਨਸਾਨਾਂ ਨੇ ਕੀਤੀ ਹੈ ਜਾਨਵਰਾਂ ਦੇ ਨਾਲ, ਜਾਨਵਰ ਬੋਲਿਆ ਤੇ ਜਾਨਵਰ ਜਾਂਦਾ ਪਰ ਜਾਨਵਰਾਂ ਲਿਖਿਆ ਜਾਂਦਾ, ਠੀਕ ਹੈ। ਤੇ ਜੋ ਜੋ ਕੀਤੀਆਂ ਗਈਆਂ ਨੇ ਇਨਸਾਨਾਂ ਦੀਆਂ ਜ਼ਿਆਦਤੀਆਂ ਕੀਤੀਆਂ ਗਈਆਂ ਜਾਨਵਰਾਂ ਨਾਲ, ਉਹ ਜਾਨਵਰ ਆਪਣੀ ਮੂੰਹ ਜ਼ੁਬਾਨੀ ਦੱਸ ਰਹੇ ਨੇ। ਇਸ ਅਲਾਮਤੀ ਡਰਾਮੇ ਵਿੱਚ ਜਾਨਵਰਾਂ ਨੂੰ ਮੂੰਹ ਧਰ ਕੇ ਇਨਸਾਨ ਦੀ ਕੀਤੀ ਦੱਸੀ ਗਈ ਹੈ। ਦੋਵਾਂ ਵਿਚਕਾਰ ਇਤਰਾਮ ਪਾਰੂ ਫਰਕ ਹੈ ਤੇ ਨਾ ਪਛਾਣਨ ਵਾਲੇ ਅਸਲ ਹੈਵਾਨ ਨੇ ਜਿਵੇਂ ਕੁਰਾਨ ਵਿੱਚ ਹੈ, ਤੇ ਕੁਝ ਨਹੀਂ ਉਹ ਬਸ ਪਸ਼ੂਆਂ ਵਰਗੇ ਨੇ, ਸਗੋਂ ਉਹਨਾਂ ਤੋਂ ਵੀ ਵੱਧ ਰਾਵਾਂ ਭਟਕੇ ਹੋਏ। ਇਸ ਵਿੱਚ ਉਹਨਾਂ ਨੇ ਆਦਮ ਜਾਇਆਂ ਦੀ ਕਿੱਥਾ ਕੀਤੀ ਹੈ, ਜਿਹੜੇ ਬਦਨੀਤੀ ਪਾਰੂ ਇਨਸਾਨੀ ਮੰਜ਼ਿਲ ਤੇ ਨਹੀਂ ਆਪੜੇ, ਜਾਂ ਉਹ ਆਪਣ ਲਈ ਮੁਫਾਦ ਨਹੀਂ ਕੁਰਬਾਨ ਕਰ ਸਕੇ, ਜਾਂ ਉਹਨਾਂ ਨੂੰ ਆਪੜਨ ਨਹੀਂ ਦਿੱਤਾ ਗਿਆ। ਹੁਣ ਇਹਦੇ ਵਿੱਚ ਕੁਝ ਜਾਨਵਰਾਂ ਦਾ ਨਾਂ ਹੈ ਜਿਵੇਂ ਖੋਤਾ ਹੋ ਗਿਆ, ਉਹਨਾਂ ਲੋਕਾਂ ਦਾ ਨਮੂਨਾ ਜਿਨ੍ਹਾਂ ਨੂੰ ਰਿਵਾਜ ਦੇ ਤੌਰ ਤੇ ਬੇਵਕੂਫ ਸਮਝਿਆ ਜਾਂਦਾ ਹੈ। ਵੈਸੇ ਤੇ ਅਮਰੀਕਾ ਵਿੱਚ ਡੈਮੋਕ੍ਰੈਟਸ ਦਾ ਨਿਸ਼ਾਨ ਖੋਤਾ ਹੈ, ਪਰ ਉੱਥੇ ਇਹਨੂੰ ਸਮਝਦਾਰੀ ਦੇ ਇਲਾਮਤ ਸਮਝਿਆ ਜਾਂਦਾ ਹੈ। ਪਰ ਇੱਥੇ ਸਾਡੇ ਪਾਕਿਸਤਾਨ ਵਿੱਚ ਜਿਹੜਾ ਨਾ ਖੋਤੇ ਨੂੰ ਬੇਵਕੂਫ ਸਮਝਿਆ ਜਾਂਦਾ ਹੈ। ਖੈਰ, ਸ਼ੇਰ ਉਸ ਤਬਕੇ ਦੀ ਇਲਾਮਤ ਹੈ ਜਿਹੜਾ ਹਿੱਕ ਦੇ ਜ਼ੋਰ ਨਾਲ ਆਪਣਾ ਭਰਮ ਕਾਇਮ ਰੱਖਦਾ ਹੈ। ਫਿਰ ਕੁੱਤਾ ਹੈ ਜ਼ਰਖਰੀ ਤੋਂ ਗੁਲਾਮਾਂ ਦੀ ਇਲਾਮਤ ਹੈ ਤੇ ਨੀਚ ਲੋਕਾਂ ਦਾ ਨਮੂਨਾ ਹੈ ਜਿਹਨੂੰ ਜਾਨਵਰ ਆਪਣੀ ਮੀਟਿੰਗ ਵਿੱਚ ਸਿਰਫ ਅਬਜ਼ਰਵਰ ਦੀ ਹੈਸੀਅਤ ਦਿੰਦੇ ਨੇ। ਫਿਰ ਆਉਂਦੇ ਜੀ ਘੜਿਆਲਨ, ਧਰਤੀ ਦੀ ਜੰਮਣ ਤੇ ਮਾਂ ਦੀ ਇਲਾਮਤ ਹੈ। ਉਹ ਧਰਤੀ ਮਾਂ ਤੇ ਕਿਸੇ ਵੀ ਤਰ੍ਹਾਂ ਦਾ ਕਸ਼ਮੀਰ ਦਾ ਜਾਂ ਇਸਰਾਇਲ ਦਾ ਜ਼ੁਲਮ ਨਹੀਂ ਵੇਖ ਸਕਦੀ। ਗਿੱਦੜ ਹੈ ਜੋ ਸੱਚ ਜਿਹੜਾ ਸੱਚ ਝੂਠ ਜਾਣਨ ਦੇ ਬਾਵਜੂਦ ਖੁਦਗਰਜ਼ੀ ਦਾ ਸ਼ਿਕਾਰ ਨੇ। ਇਨਸਾਨ ਬਾਦਸ਼ਾਹੀ, ਸਰਮਾਇਆਦਾਰੀ ਤੇ ਮਜ਼ਹਬੀ ਪੇਸ਼ਵਾਈ ਦੇ ਰੂਪ ਨੇ। ਹਾਕੂ ਤੇ ਉਹਦੇ 6 ਭਰਾ ਸਲਾਹੀਅਤਾਂ ਦੀ ਅਲਾਮਤ ਨੇ ਜਿਹੜੇ ਗਿੱਦੜਾਂ ਕੋਲੋਂ ਬਚਾ ਕੇ ਦੁਖੀ ਇਨਸਾਨੀਅਤ ਦੇ ਕੰਮ ਆਉਂਦੇ ਨੇ। ਇਹ ਸੀ ਸਾਰਾ ਜੀ ਜਾਨਵਰਾਂ ਦੇ ਮੂੰਹੋਂ ਬੰਦਿਆਂ ਦੀਆਂ ਗੱਲਾਂ। ਅਗਲਾ ਮਜ਼ਮੂਨ ਹੈ ਜੀ ਪੰਜਾਬ ਰਾਖਵਾਇਆਂ ਦੀ ਮੰਡੀ। ਇਹਦੇ ਵਿੱਚ ਲਿਖਾਰੀ ਕਹਿੰਦੇ ਜੀ ਅਸੀਂ ਜ਼ੁਬਾਨ ਅਮਰ ਹੋਣ ਦੇ ਬਾਵਜੂਦ ਦੂਜੀਆਂ ਜ਼ੁਬਾਨਾਂ ਨੂੰ ਸਿੱਖਣ ਲੱਗੇ ਰਹਿੰਦੇ ਨੇ, ਪਰ ਜਿਹੜੇ ਇਰਾਨੀ ਨੇ, ਇਰਾਨ, ਜਰਮਨੀ, ਫਰਾਂਸ ਦੇ ਉਹ ਲੋਕ ਜਿਹੜੇ ਨਾ ਉਹ ਦੂਜੀਆਂ ਜ਼ੁਬਾਨਾਂ ਸਿੱਖਣ ਤੋਂ ਮੁਨਕਰ ਹੁੰਦੇ ਨੇ। ਪਾਕਿਸਤਾਨ ਵਿੱਚ ਕਦੀਮ ਜ਼ੁਬਾਨ ਜਿਹੜੀ ਹੈ ਪੰਜਾਬੀ ਹੈ, ਪਰ ਮਦਰਸਿਆਂ ਵਿੱਚ ਤੇ ਮਹਿਕਮਿਆਂ ਵਿੱਚ ਸਭ ਤੋਂ ਘੱਟ ਵਰਤੀ ਜਾਂਦੀ ਹੈ। ਐਵੇਂ ਇਸ ਦਾਇਰਾ ਇਸਲਾਮ ਤੇ ਕੌਮੀ ਏਕਤਾ ਨੂੰ ਦਿੱਤਾ ਜਾਂਦਾ ਹੈ।
ਭਾਵੇਂ ਜਿਹੜੇ ਦੂਜੇ ਸੂਬੇ ਨੇ ਨਾ ਆਪਣੀ ਜ਼ੁਬਾਨ ਨੂੰ ਵਰਤਣ ਤੇ ਇਸਲਾਮ ਤੇ ਕੌਮੀ ਏਕਤਾ ਨੂੰ ਕੋਈ ਖਤਰਾ ਨਹੀਂ ਹੁੰਦਾ। ਅੰਗਰੇਜ਼ਾਂ ਨੇ ਪੰਜਾਬੀਆਂ ਦੀ ਜੁਗਤਾਂ ਘੜ ਕੇ ਮੌਜੂ ਬਣਾਇਆ ਤੇ ਬਾਬਾ ਫਰੀਦ ਸ਼ਾਹ, ਹੁਸੈਨ ਸੁਲਤਾਨ ਬਾਹੂ, ਬੁੱਲੇ ਸ਼ਾਹ, ਵਾਰਿਸ ਸ਼ਾਹ, ਹਾਸ਼ਿਮ ਸ਼ਾਹ, ਗੁਲਾਮ ਰਸੂਲ ਤੇ ਮੀਆਂ ਮੁਹੰਮਦ ਬਖਸ਼ ਦੀ ਪੰਜਾਬੀ ਟਿਚਕਰਾਂ ਲਈ ਮਖਸੂਸ ਕਰਾ ਦਿੱਤੀ। ਬਸ ਪੂਰੀ ਪੰਜਾਬ ਵਿੱਚ ਪੰਜਾਬ ਨੂੰ ਉਹਦੀ ਜ਼ੁਬਾਨ ਪਰਤਾਓ ਦੇ ਨਾਂ ਨਾਲ ਵਧੇਕ ਕੰਮ ਹੋਇਆ, ਪਰ ਬੂਹੇ ਬੂਹੇ ਵੰਡੇ ਵੰਡ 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 ਪਾਰੂ ਜਾਂ ਵੰਡੇਨ ਪਾਰੂ ਪੰਜਾਬੀ ਆਪਣੇ ਘਰ ਵਿੱਚ ਪਰਦੇਸੀ ਹੋ ਗਈ। ਕਹਿਣ ਦੀ ਗੱਲ ਹੈ ਕਿ ਜੀ ਇਹਦੇ ਵਿੱਚ ਪੰਜਾਬੀ ਜ਼ੁਬਾਨ ਨਾ ਬੋਲਣ ਦੀ ਤੇ ਉਹਦੇ ਉੱਤੇ ਦੁੱਖ ਦਾ ਇਜ਼ਹਾਰ ਕੀਤਾ ਗਿਆ। ਸਾਰੇ ਜਿਹੜੇ ਸੂਬੇ ਨੇ ਉਹ ਆਪਣੀ ਜ਼ੁਬਾਨ ਬੋਲਦੇ ਨੇ, ਉਹ ਭਾਵੇਂ ਦੂਜੀਆਂ ਜ਼ੁਬਾਨਾਂ ਸਿੱਖਦੇ ਨੇ ਕਿ ਨਹੀਂ ਸਿੱਖਦੇ, ਪਰ ਉਹ ਆਪਸ ਵਿੱਚ ਵੀ ਗੱਲਬਾਤ ਵਿੱਚ ਆਪਣੀ ਜ਼ੁਬਾਨ, ਆਪਣੀ ਮਾਂ ਬੋਲੀ ਜ਼ੁਬਾਨ ਨੂੰ ਇਸਤੇਮਾਲ ਕਰਦੇ ਨੇ। ਤੇ ਬਾਕੀ ਮੁਲਕ ਜਿਹੜੇ ਨੇ, ਬਾਕੀ ਕੌਮਾਂ ਜਿਹੜੀਆਂ ਨੇ, ਉਹ ਤੇ ਅੰਗਰੇਜ਼ੀ ਜਾਂ ਦੂਜੀਆਂ ਜ਼ੁਬਾਨਾਂ ਸਿੱਖਦੀਆਂ ਵੀ ਨਹੀਂ ਹਨ, ਜਿਵੇਂ ਚੀਨੀ ਲੋਕ ਹੋ ਗਏ, ਜਪਾਨੀ ਹੋ ਗਏ, ਫਰਾਂਸੀਸੀ ਹੋ ਗਏ ਜਾਂ ਜਰਮਨੀ ਵਾਲੇ, ਇਹ ਲੋਕ ਤੇ ਦੂਜੀਆਂ ਜ਼ੁਬਾਨਾਂ ਵੀ ਨਹੀਂ ਸਿੱਖਦੇ। ਇਹ ਤੇ ਪਹਿਲਾਂ ਉਹਨਾਂ ਨੂੰ ਪ੍ਰੈਫਰ ਹੀ ਆਪਣੀ ਜ਼ੁਬਾਨ ਨੂੰ ਕਰਦੇ ਨੇ। ਪਰ ਅਸੀਂ ਕੀ ਲੋਕ ਨੇ ਜੀ, ਅਸੀਂ ਪੰਜਾਬੀ ਨੂੰ ਪਿੱਛੇ ਕਰ ਛੱਡਿਆ ਤੇ ਉਰਦੂ ਜਾਂ ਅੰਗਰੇਜ਼ੀ ਨੂੰ, ਉਰਦੂ ਠੀਕ ਹੈ ਜੀ ਸਾਡੀ ਕੌਮੀ ਜ਼ੁਬਾਨ ਹੈ, ਲੇਕਿਨ ਪੰਜਾਬੀ ਨੂੰ ਜਿਹੜਾ ਮਾਨ ਸਾਨੂੰ ਦੇਣਾ ਚਾਹੀਦਾ ਸੀ ਉਹ ਅਸੀਂ ਨਹੀਂ ਦਿੱਤਾ, ਉਹਦੇ ਨਾਲ ਬੜੀ ਜ਼ਿਆਦਤੀ ਕੀਤੀ ਅਸੀਂ। ਤੇ ਮੁੱਕਦੀ ਗੱਲ ਹੈ ਜੀ, ਜ਼ੁਬਾਨ ਕੋਲੋਂ ਇਸਲਾਮ ਤੇ ਸਲਾਮਤੀ ਨੂੰ ਕੋਈ ਖਤਰਾ ਨਹੀਂ ਹੈ, ਆਪਣੀ ਸ਼ਨਾਖਤ ਰੱਖ ਤੇ ਰੁੱਖ ਤੇ ਮੁੱਢ ਨੂੰ ਸੁੱਕਾ ਰੱਖਿਆ, ਆਪਣੀ ਸ਼ਨਾਖਤ ਨੂੰ ਅਸੀਂ ਸੁੱਕਾ ਰੱਖਿਆ, ਉਹਨੂੰ ਵਧਾਇਆ ਹੀ ਨਹੀਂ ਹੈ, ਤੇ ਉਹ ਟਾਹਣੀਆਂ ਨੂੰ ਕਿੰਨਾ ਚਿਰ ਹਰਾ ਰੱਖ ਸਕਦੀ ਹੈ? ਜਦੋਂ ਤੁਸੀਂ ਆਪਣੀ ਸ਼ਨਾਖਤ ਨੂੰ ਹੀ ਨਹੀਂ ਰੱਖੋਗੇ, ਉਹਨੂੰ ਹੀ ਨਹੀਂ ਹਰਾ ਕਰੋਗੇ, ਤੇ ਉਹ ਬਾਕੀ ਉਹਦੀਆਂ ਜਿਹੜੀਆਂ ਸ਼ਾਖਾਂ ਨੇ ਉਹਨੂੰ ਕਿੰਨਾ ਦੇਰ ਕੋਈ ਹਰਾ ਰੱਖ ਸਕਦੀਆਂ ਨੇ? ਤੇ ਪਹਿਲੇ ਸਾਨੂੰ ਆਪਣੀ ਸ਼ਨਾਖਤ ਨੂੰ ਵਧਾਉਣਾ ਹੈ, ਆਪਣੀ ਸ਼ਨਾਖਤ ਨੂੰ ਇੱਕ ਨਵਾਂ ਰੰਗ ਦੇਣਾ ਹੈ, ਇਹ ਗੱਲ ਕੀਤੀ ਹੈ ਉਹਨਾਂ ਨੇ। ਅਗਲਾ ਜੀ ਇਸ਼ਕ ਤੇ ਰੋਟੀ, ਇਹਦੇ ਵਿੱਚ ਹੁਸੈਨ ਸ਼ਾਇਦ ਕਹਿੰਦੇ ਨੇ ਜੀ, ਮੇਰੇ ਨਜ਼ਦੀਕ ਮੇਰੀ ਜਾਚ ਹੈ, ਨਜ਼ਦੀਕ ਨੂੰ ਕਹਿੰਦੇ ਨੇ ਜਾਚ ਹੈ, ਮੇਰੇ ਨਜ਼ਦੀਕ ਦੁਨੀਆਂ ਦੇ ਦੋ ਹੀ ਬੰਦੇ ਨੂੰ ਕੰਮ ਨੇ, ਦੁੱਖ ਨੇ, ਇੱਕ ਇਸ਼ਕ ਹੈ ਤੇ ਦੂਜਾ ਰੋਟੀ। ਇਸ਼ਕ ਦਾ ਮਿਢਲਾ ਪੱਖ ਉਹ ਹੈ ਜਿਹਨੂੰ ਬੁੱਲੇ ਸ਼ਾਹ ਨੇ ਇਸ਼ਕ ਦੀ ਨਵੀਂ ਨਵੀਂ ਬਹਾਰ ਆਖਿਆ। ਇਸ਼ਕ ਵਿੱਚ ਆਸ਼ਿਕ ਜਿਹੜਾ ਉਹ ਮਾਸ਼ੂਕ ਦਾ ਹੱਥੀ ਬੰਨਾ ਗੁਲਾਮ ਹੋ ਜਾਂਦਾ ਹੈ, ਹੱਥ ਬੰਨ ਜਾਂ ਹੱਥੀ ਬੰਨਾ ਗੁਲਾਮ ਹੋ ਜਾਂਦਾ ਹੈ, ਤੇ ਮਾਸ਼ੂਕ ਦਾ ਟੁਕਰਾਨਾ ਉਹਦਾ ਹੱਕ ਮੰਨਿਆ ਜਾਂਦਾ ਹੈ ਜਾਂ ਗਿਣਿਆ ਜਾਂਦਾ ਹੈ। ਪੰਜਾਬ ਵਿੱਚ ਜਾਂ ਪੰਜਾਬੀ ਵਿੱਚ ਇਸ਼ਕ ਦੀ ਜਾਂ ਇਸ਼ਕ ਦੀ ਓਵਰਆਲ ਇਸ਼ਕ ਦੀ ਦੋ ਹੀ ਧਰਾਂ ਆਉਂਦੀਆਂ ਨੇ, ਆਸ਼ਿਕ ਤੇ ਮਾਸ਼ੂਕ, ਤੇ ਪੰਜਾਬੀ ਸ਼ਾਇਰੀ ਇਸ਼ਕ ਦੀ ਇਸ ਰੀਤ ਨਾਲ ਭਰੀ ਪਈ ਹੈ, ਜਿਹੜੀ ਸਾਡੇ ਸਾਰੇ ਕਲਾਸਿਕ ਸੂਫੀ ਸ਼ਾਇਰ ਜਿਹੜੇ ਨੇ, ਬਾਬਾ ਫਰੀਦ ਹੋ ਗਏ, ਸ਼ਾਹ ਹੁਸੈਨ, ਸੁਲਤਾਨ ਬਾਹੂ ਵਗੈਰਾ ਵਗੈਰਾ, ਤੇ ਤੁਹਾਨੂੰ ਸਮਝ ਆ ਜਾਏਗੀ ਕਿ ਉਹਨਾਂ ਦਾ ਇਸ਼ਕ ਕੀ ਸੀ, ਆਸ਼ਿਕ ਕੌਣ ਸੀ, ਮਾਸ਼ੂਕ ਕੌਣ ਸੀ। ਸ਼ਾਹ ਹੁਸੈਨ ਦੀ ਇੱਕ ਸਤਰ ਹੈ ਜੀ, ਕਾਜ਼ੀ ਮੁੱਲਾ ਮਤੀ ਦੇਂਦੇ, ਖਰੇ ਸਿਆਣੇ ਰਾਹ ਦਸੀਂਦੇ, ਇਸ਼ਕ ਕੀ ਲਗੇ ਰਾਹ ਨਾਲ, ਕਿ ਉਹ ਵਸੇਬ ਦੇ ਮਹਿਲ ਤੋਂ ਜਿਹੜਾ ਨਾ ਉਹ ਝੋਂਪੜੀ ਤੋਂ ਲੈ ਝੋਂਪੜੀ ਤੇ ਲੈ ਆਉਂਦੀ ਹੈ, ਇਸ਼ਕ ਜਿਹੜਾ ਲੱਖ ਤੋਂ ਕੱਖ ਕਰ ਦਿੰਦਾ ਹੈ। ਹਾਸ਼ਿਮ ਸ਼ਾਹ ਵੀ ਸੱਸੀ ਦੀ ਮਰਦਾਨਗੀ ਦਾ ਜ਼ਿਕਰ ਕਰਦਾ ਹੈ, ਹਾਸ਼ਿਮ ਵੇਖ ਯਕੀਨ ਸੱਸੀ ਦਾ ਸਦਕੂ ਮੋਲ ਨਾ ਹਾਰਿਆ, ਤੇ ਹੀਰ ਦੀ ਮਰਦਾਨਗੀ ਦਾ ਹੁਕਾ ਵਾਰਿਸ ਸ਼ਾਹ ਦਿੰਦਾ ਹੈ। ਇਸ਼ਕ ਜਿਹੜਾ ਨਾ ਹੀਰ ਵਾਂਗਰ ਜਾਨ ਦੇ ਦਿੰਦਾ ਹੈ, ਪਰ ਵਸੇਬ ਦਾ ਹਿੱਸਾ ਨਹੀਂ ਬਣਦਾ। ਐਸੇ ਤੋਂ ਹੀ ਸੁਲਤਾਨ ਬਾਹੂ ਕਹਿੰਦੇ ਨੇ, ਮੇਰਾ ਇਸ਼ਕ ਸਲਾਮਤ ਰੱਖੀ ਬਾਹੂ। ਇੰਜੇ ਮੀਆਂ ਮੁਹੰਮਦ ਬਖਸ਼ ਨੇ ਵੀ ਦੁਆ ਵਿੱਚ ਇਸ਼ਕ ਮੰਗਿਆ, ਬਾਲ ਚਿਰਾਗ ਇਸ਼ਕ ਦਾ ਮੇਰਾ ਰੋਸ਼ਨ ਕਰਦੇ ਸੀਨਾ। ਇਸੇ ਤਰ੍ਹਾਂ ਮੀਆਂ ਮੁਹੰਮਦ ਬਖਸ਼ ਇੱਕ ਹੋਰ ਜਗ੍ਹਾ ਕਹਿੰਦੇ ਨੇ ਜੀ, ਇਸ਼ਕ ਬਾਜ ਮੁਹੰਮਦ ਬਖਸ਼ਾ ਕਿਆ ਆਦਮ ਕਿਆ ਕੁੱਤੇ। ਪਹਿਲੇ ਪਹਿਲੇ ਜਿਹੜੇ ਲੋਕ ਸਨ ਉਹਨਾਂ ਲਈ ਇਸ਼ਕ ਜ਼ਿਆਦਾ ਜ਼ਰੂਰੀ ਸੀ ਰੋਟੀ ਤੋਂ, ਪਰ ਉਰਦੂ ਵਿੱਚ ਇਸ਼ਕ ਤੇ ਰੋਟੀ ਦੀ ਰਵਾਇਤ ਇਕਬਾਲ ਟੁਰੀ, ਅੱਗੋਂ ਬਸ ਹੁਣ ਰੋਟੀ ਦੀ ਰਿਵਾਜ ਹੈ, ਬਾਕੀ ਤੇ ਸਭ ਖਤਮ ਹੋ ਗਿਆ। ਇਸ ਲਈ ਸ਼ਾਹ ਹੁਸੈਨ ਦੀ ਗੱਲ ਹੀ ਚੰਗੀ ਹੈ, ਕਹੇ ਹੁਸੈਨ ਫਕੀਰ ਸਾਈ ਦਾ ਮੈਂ ਚੰਗੇ ਨਾਲ ਮੰਗੀ ਹਾਂ। ਅਗਲਾ ਹੈ ਜੀ, ਲਿਓ ਯਾਰ ਹਵਾਲੇ ਰੱਬ ਦੇ, ਆਖਰੀ ਹੈ ਜੀ ਸਾਡਾ। ਇਸ ਮਜ਼ਮੂਨ ਵਿੱਚ ਕੋਈ ਖਾਸ ਗੱਲ ਨਹੀਂ ਹੈ ਜੀ, ਪਹਿਲੇ ਇਹ ਦੱਸਿਆ ਗਿਆ ਕਿ ਪਹਿਲੀ ਵਾਰੀ ਇਹ 1972 ਵਿੱਚ ਛਪੀ ਹੈ, ਫਿਰ ਕਦੋਂ ਛਪੀ ਹੈ, ਤੇ
ਫਿਰ ਇਹਦੇ ਵਿੱਚ ਕਿਹੜੇ ਡਰਾਮੇ ਰੱਖੇ, ਡਰਾਕਲ ਨੋਵਲ ਲਿਖੇ ਹੈ, ਫਿਰ ਉਰਦੂ ਵਿੱਚ ਪੰਜ ਬੀਤੀ ਲਿਖੀ, ਤੇ ਇਸ ਤਰ੍ਹਾਂ ਦੀ ਛੋਟੀਆਂ ਮੋਟੀਆਂ ਗੱਲਾਂ ਨੇ, ਤੇ ਇਹਨਾਂ ਇਹ ਕੋਈ ਇੰਪੋਰਟੈਂਟ ਨਹੀਂ ਹੈ। ਠੀਕ ਹੈ ਜੀ, ਹੁਣ ਆਖਰੀ ਗੱਲ ਕਰਾਂਗੇ ਜੀ ਫਿਕਰੀ ਤੇ ਫਨੀ ਜਾਤ ਪੂਰਨੇ ਦੀ। ਹੁਸੈਨ ਸ਼ਾਹ ਜਿਹੜੇ ਨੇ ਪੰਜਾਬੀ ਜ਼ੁਬਾਨ ਤੇ ਅਦਬ ਦੇ ਮਿਢਲੇ ਲਿਖਾਰੀਆਂ ਵਿੱਚੋਂ ਨੇ, ਤੇ ਉਹਨਾਂ ਦਾ ਲਿਖਣ ਦਾ ਢੰਗ ਦੂਜਿਆਂ ਨਾਲੋਂ ਬੜਾ ਮਨ ਖਿਚਵਾਂ ਹੈ। ਜਿਵੇਂ ਇਹਨਾਂ ਨੇ ਜ਼ੁਬਾਨ ਜਿਹੜੀ ਇਸਤੇਮਾਲ ਕੀਤੀ, ਬੜੀ ਨਰੋਲ ਸੋਹਣੀ ਪੰਜਾਬੀ ਜ਼ੁਬਾਨ ਵਰਤੀ ਹੈ, ਬੜੀ ਮਨ ਖਿਚਵੀਂ ਜ਼ੁਬਾਨ ਵਰਤੀ ਹੈ। ਅਸਲੋਪ ਜੀ ਰਵਾਇਤੀ ਅਸਲੋਪ ਦੀ ਜਗ੍ਹਾ ਨਵੀਂ ਸੋਚ ਪੇਸ਼ ਕਰਦੇ ਨੇ। ਇਹ ਵਜ੍ਹਾ ਹੈ ਕਿ ਇਹਨਾਂ ਦੇ ਸਾਰੇ ਤਨਕੀਦੀ ਮਜ਼ਮੂਨ ਆਪਣੇ ਅੰਦਰ ਇੱਕ ਨਵਾਂ ਲਹਿਜਾ ਤੇ ਨਵਾਂ ਮੰਤਕੀ ਰਵੱਈਆ ਰੱਖਦੇ ਨੇ, ਜਿਨ੍ਹਾਂ ਵਿੱਚੋਂ ਤਾਜ਼ਾ ਖੁਸ਼ਬੂ ਆਉਂਦੀ ਹੈ। ਤੇ ਫਲਸਫਿਆਨਾ ਤਰੀਕਾ ਵੀ ਇਹਨਾਂ ਨੇ ਬੜਾ ਨਵੇਕਲਾ ਬਣਾਇਆ ਹੈ, ਤੇ ਗੱਲ ਵਿੱਚੋਂ ਗੱਲ ਕੱਢਦੇ ਨੇ, ਹਰ ਮਜ਼ਮੂਨ ਵਿੱਚ ਨਵੀਂ ਵਸਤਿਆਂ ਸਾਡੇ ਸਾਹਮਣੇ ਲਿਆਉਂਦੇ ਨੇ, ਜਿਹਦੀ ਹਰ ਬਾਰੀ ਤੇ ਜਿਹੜਾ ਨਾ ਲੋਹਾ ਆਪਣੀ ਸਜਾਵਟ ਵਿੱਚ ਜਿੱਦਤ ਦੀ ਦਿਲਕਸ਼ੀ ਰੱਖਦਾ ਹੈ। ਇਹ ਆਮ ਤਨਕੀਦੀ ਜ਼ੁਬਾਨ ਤੋਂ ਅੱਡ ਆਪਣੀ ਵੱਖਰੀ ਤਰਜ਼ ਇਜਾਦ ਕਰਦੇ ਨੇ। ਫਿਰ ਮੁਹਾਵਰਿਆਂ ਦੀ ਵਰਤੋਂ ਵੀ ਕੀਤੀ ਇਹਨਾਂ ਨੇ ਥਾਵੇਂ ਥਾਵੇਂ ਗੱਲ ਸਮਝਾਉਣ ਲਈ, ਸੋਹਣੇ ਅਖਾਣ ਵੀ ਵਰਤੇ ਨੇ, ਜਿਵੇਂ ਕਿ ਇਸ਼ਕ ਤੇ ਰੋਟੀ ਮਜ਼ਮੂਨ ਵਿੱਚ ਇਹਨਾਂ ਨੇ ਇਸਤੇਮਾਲ ਕੀਤਾ ਜੀ, ਪੇਟ ਨਾ ਪਿਆ ਰੋਟੀਆਂ ਤੇ ਸਭਾਂ ਗੱਲਾਂ ਖੋਟੀਆਂ। ਫਿਰ ਤਕਾਬਲੀ ਅੰਦਾਜ਼ ਹੈ, ਇਹਨਾਂ ਨੇ ਆਪਣੇ ਵਿਚਾਰ ਨੂੰ ਤਕਾਬਲੀ ਜਾਇਜ਼ਾ ਨਾਲ ਵੀ ਸੱਚੀਆਂ ਸਾਬਿਤ ਕੀਤਾ ਹੈ। ਜਿਵੇਂ 16ਵੇਂ ਮਜ਼ਮੂਨ ਵਿੱਚ ਪੰਜਾਬ ਰਾਖਵਿਆਂ ਦੀ ਮੰਡੀ ਵਿੱਚ ਪੰਜਾਬੀਆਂ ਦਾ ਸਾਰੇ ਜਹਾਨ ਦੀ ਜ਼ੁਬਾਨਾਂ ਸਿੱਖਣ ਦਾ ਜ਼ਿਕਰ ਕਰ ਇਰਾਨ ਜ਼ਿਕਰ ਵੀ ਕੀਤਾ ਹੈ, ਤੇ ਫਿਰ ਇਰਾਨ ਜਰਮਨੀ ਤੇ ਫਰਾਂਸ ਦਾ ਨਾ ਸਿੱਖਣ ਨਾਲ ਵੀ ਮੁਕਾਬਲਾ ਕੀਤਾ ਜਾਂ ਤਕਾਬਲੀ ਅੰਦਾਜ਼ ਪੇਸ਼ ਕੀਤਾ ਹੈ। ਫਿਰ ਕਹਾਣੀ ਦੀ ਵਰਤੋਂ ਹੈ, ਕੁਛ ਮਜ਼ਮੂਨਾਂ ਨੂੰ ਸਮਝਾਉਣ ਲਈ ਸ਼ੁਰੂ ਤੋਂ ਇੱਕ ਕਹਾਣੀ ਦੀ ਵਰਤੋਂ ਵੀ ਕੀਤੀ ਹੈ। ਜਿਵੇਂ 9ਵੇਂ ਮਜ਼ਮੂਨ ਵਿੱਚ ਮੈਂ ਤੇ ਵਾਰਿਸ ਹਾਂ ਉੱਚ ਪੜਾਸੀ ਦੀ ਤਨਖਾਹ ਦੇ ਹਵਾਲੇ ਨਾਲ ਗੱਲ ਛੂ ਕੇ ਵਧਾਈ ਹੈ। ਫਿਰ ਆਖਰੀ ਹੈ ਜੀ ਕੁਰਾਨ ਦੀ ਆਇਤਾਂ ਦਾ ਹਵਾਲਾ, ਇਹਨਾਂ ਨੇ ਨਾ ਸਿਰਫ ਅੰਗਰੇਜ਼ੀ ਦੇ ਕਿਰਦਾਰ ਖਾਨ ਅਦਬ ਦਾ ਹਵਾਲਾ ਦਿੱਤਾ, ਪਰ ਸਗੋਂ ਬਾਜ਼ ਥਾਵੇਂ ਕੁਰਾਨੀ ਆਇਤਾਂ ਦਾ ਵੀ ਹਵਾਲਾ ਵਰਤਿਆ। ਹੁਣ ਸਲਾਹਾਂ ਜਿਹੜੀ ਦਿੰਦੇ ਨੇ ਲੋਕੀ, ਡਾਕਟਰ ਤਾਰਿਕ ਅਜ਼ੀਜ਼ ਕਹਿੰਦੇ ਨੇ ਜੀ ਹੁਸੈਨ ਸ਼ਾਹਿਦ ਨੇ ਪੰਜਾਬੀ ਤਨਕੀਦ ਵਿੱਚ ਸਦੀਆਂ ਦਾ ਪਿੰਡ ਵਰਿਆਂ ਵਿੱਚ ਮੁਕਾਇਆ। ਮੁੱਕਦੀ ਗੱਲ ਹੈ ਜੀ ਪੂਰਨੇ ਜਿਹੜਾ ਹੁਸੈਨ ਸ਼ਾਹਿਦ ਦੇ ਪਰਖ ਦੀ ਉਹ ਕਿਤਾਬ ਹੈ ਜਿਹਦੇ ਵਿੱਚ ਪੰਜਾਬੀ ਨੇ ਲੋਕ ਰਵਾਇਤ ਦੀ ਕਲਾਸਿਕੀ ਸੂਫੀਆਨਾ ਰਵਾਇਤ ਦੇ ਨਾਲ ਨਾਲ ਜਦੀਦ ਅਹਿਸਾਸ ਵੀ ਆਪਣੇ ਮਜ਼ਮੂਨਾਂ ਵਿੱਚ ਪੇਸ਼ ਕੀਤਾ ਹੈ। ਉਹਨਾਂ ਦੀ ਇਹ ਪਰਖ ਦੀ ਕਿਤਾਬ ਉਹਨਾਂ ਦੀ ਇਲਮੀ ਤੇ ਅਦਬੀ ਹੈਸੀਅਤ ਉੱਤੇ ਬੜਾ ਮਾਣ ਕਰਦੀ ਹੈ। ਪਰਖ ਦੇ ਗੂੜੇ ਨਕਸ਼ ਅਲੇਖਣ ਦਾ ਫਨ ਚੰਗੀ ਤਰ੍ਹਾਂ ਸਮਝਣ ਪਾਰੂ ਪੂਰਨੇ ਪੰਜਾਬੀ ਤਨਕੀਦ ਵਿੱਚ ਇੱਕ ਮੁਨਫਰਦ ਮਕਾਮ ਰੱਖਦੀ ਹੈ। ਇਸ ਦੇ ਨਾਲ ਹੀ ਸਾਡਾ ਪੂਰਨੇ ਦਾ ਟੌਪਿਕ ਮੁਕੰਮਲ ਹੋ ਜਾਂਦਾ ਹੈ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਫਿਰ ਦੱਸ ਦਿੰਦੀ ਹਾਂ ਜੀ, ਫੇਸਬੁੱਕ ਦਾ ਪੇਜ ਹੈ, ਮੈਂ ਡਿਸਕ੍ਰਿਪਸ਼ਨ ਵਿੱਚ ਵੀ ਡਾਲ ਦਿਆਂਗੀ, ਤੇ ਤੁਹਾਨੂੰ ਵੈਸੇ ਵੀ ਕੋਈ ਗੱਲ ਕਰਦਾ, ਕੋਈ ਵੀ ਕਮੈਂਟ ਕਰਦਾ ਤਾਂ ਵੀ ਮੈਂ ਉਹਨੂੰ ਦੱਸ ਦਿੰਦੀ ਹਾਂ। ਫੇਸਬੁੱਕ ਦਾ ਪੇਜ ਹੈ, ਤੁਸੀਂ ਕੋਈ ਡਿਸਕਸ਼ਨ ਕਰਨੀ ਹੈ, ਕੋਈ ਪੁੱਛਣਾ ਹੋਵੇ ਤਾਂ ਉਸ 'ਤੇ ਉਸ ਪਲੈਟਫਾਰਮ 'ਤੇ ਪੁੱਛ ਲਓ, ਮੈਨੂੰ ਡਿਸਕਸ ਕਰ ਲਓ। ਕੁਛ ਚੀਜ਼ਾਂ ਦੇ ਸਕਰੀਨਸ਼ੋਟਸ ਨੇ, ਜਿਵੇਂ ਕੁਛ ਉਰਦੂ ਪੰਜਾਬੀ ਦੇ ਲਫਜ਼ ਨੇ, ਉਹ ਵੀ ਮੈਂ ਨੋਟਸ ਬਣਾ ਰਹੀ ਹਾਂ, ਅਤੇ ਉਹ ਵੀ ਮੈਂ ਤੁਹਾਨੂੰ ਸ਼ੇਅਰ ਕਰ ਦਿਆਂਗੀ। ਅਤੇ ਕੁਛ ਚੀਜ਼ਾਂ ਦੀ ਨੋਟਸ ਮੈਂ ਤੁਹਾਨੂੰ ਕਿਹਾ ਵੀ ਸੀ, ਅਤੇ ਉਹ ਵੀ ਮੈਂ ਸਕਰੀਨਸ਼ੋਟ ਪਾ ਦਿਆਂਗੀ ਫੇਸਬੁੱਕ ਪੇਜ 'ਤੇ, ਅਤੇ ਕਾਈਂਡਲੀ ਤੁਸੀਂ ਉੱਥੋਂ ਵੇਖ ਲਿਆ ਕਰੋ, ਅਤੇ ਕੋਈ ਸਵਾਲ ਹੋਵੇ ਤਾਂ ਉੱਥੇ ਡਿਸਕਸ ਕਰ ਲਿਆ ਕਰੋ, ਮੈਨੂੰ ਮੈਸੇਜ 'ਤੇ ਮੈਸੇਂਜਰ 'ਤੇ ਇਨਬੋਕਸ ਵੀ ਕਰ ਦਿਆ ਕਰੋ, ਕੋਈ ਸਵਾਲ ਕਿਸੇ ਨੇ ਇਸ ਤਰ੍ਹਾਂ ਮੈਨੂੰ ਕੋਈ ਪੁੱਛਣਾ, ਕੋਈ ਕਮੈਂਟ ਕਰਨਾ, ਤਾਂ ਉੱਥੇ ਈਜ਼ੀਲੀ ਤੁਸੀਂ ਡਿਸਕਸ ਕਰ ਸਕਦੇ ਹੋ। ਠੀਕ ਹੈ ਜੀ,